ਭਾਰਤ ਅਤੇ ਜਸਟਿਨ ਟਰੂਡੋ ਦੇ ਵਿਵਾਦ ਦੇ ਵਿੱਚ ਹੁਣ ਆਖਿਰਕਾਰ ਪੰਜਾਬ ਦੇ ਸਿਆਸਤਦਾਨ ਵੀ ਬੋਲਣ ਲੱਗ ਗਏ ਨੇ। ਸਿਆਸਤਦਾਨਾਂ ਵੱਲੋਂ ਸਿੱਧੀ ਜਿਹੜੀ ਹੈ ਉਹ ਅਪੀਲ ਕੀਤੀ ਗਈ ਹੈ ਕਿ ਇਸ ਮਾਮਲੇ ਨੂੰ ਜਲਦ ਤੋਂ ਜਲਦ ਸੁਲਝਾ ਲਿਆ ਜਾਵੇ, ਕਿਉਂਕਿ ਦੋਵੇਂ ਮੁਲਕਾਂ ਦੇ ਵਿੱਚ ਜਿਹੜੇ ਭਾਰਤੀ ਵੱਸਦੇ ਨੇ ਉਹਨਾਂ ਨੂੰ ਵੱਡੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ, ਵੱਡੇ ਤਸ਼ੱਦਦ ਦਾ ਸਾਹਮਣਾ ਕਰਨਾ ਪੈ ਸਕਦਾ। ਹਾਲ ਹੀ ਦੇ ਵਿੱਚ ਵੀਜ਼ਾਜ਼ ਨੂੰ ਲੈ ਕੇ ਵਿਵਾਦ ਭੜਕਿਆ ਹੋਇਆ ਸੀ। ਵੀਜ਼ਾਜ਼ ਜਿਹੜੇ ਨੇ ਕੈਨੇਡਾ ਤੋਂ ਵੀਜ਼ਾਜ਼ ਜਿਹੜੇ ਨੇ ਉਹ ਰੋਕ ਦਿੱਤੇ ਗਏ ਨੇ, ਯਾਨੀ ਕਿ ਭਾਰਤ ਵੱਲੋਂ ਜਿਹੜੇ ਕੈਨੇਡਾ ਤੋਂ ਭਾਰਤ ਆਉਣਾ ਚਾਹੁੰਦੇ ਨੇ ਉਹਨਾਂ ਦੇ ਵੀਜ਼ਾਜ਼ ਫਰੀਜ਼ ਕਰ ਦਿੱਤੇ ਗਏ ਨੇ, ਔਰ ਇਸ ਵਾਸਤੇ ਹੁਣ ਵਿਵਾਦ ਬਣਿਆ ਹੋਇਆ। ਦੂਜੇ ਪਾਸੇ ਭਾਰਤ ਵੱਲੋਂ ਲਾਗੂ ਕਰਨ ਵਾਲੇ ਜਾਂ ਜਾਰੀ ਕਰਨ ਵਾਲੇ ਵੀਜ਼ਾਜ਼ ਉੱਤੇ ਵੀ ਕੈਨੇਡਾ ਕਦੀ ਵੀ ਐਕਸ਼ਨ ਲੈ ਸਕਦਾ। ਇਸ ਵਾਸਤੇ ਦੋਵਾਂ ਪਾਸੇ ਭਾਰਤੀ ਵੱਸਦੇ ਨੇ, ਕਈ ਕੈਨੇਡਾ ਜਾਣਾ ਚਾਹੁੰਦੇ ਨੇ, ਕਈ ਉੱਥੇ ਵੱਸਦੇ ਨੇ, ਅਤੇ ਉਹਨਾਂ ਵਾਸਤੇ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਜਿਸ ਨੂੰ ਮੁੱਦਾ ਰੱਖਦੇ ਹੋਏ ਅਤੇ ਸਿਆਸਤਦਾਨਾਂ ਵੱਲੋਂ ਅਪੀਲ ਕੀਤੀ ਗਈ ਹੈ ਕਿ ਪੰਜਾਬੀਆਂ ਦਾ, ਭਾਵੇਂ ਉਹ ਪੰਜਾਬ ਤੋਂ ਬਾਹਰ ਵਿਚਰਦੇ ਹੋਣ ਜਾਂ ਫਿਰ ਪੰਜਾਬ ਦੇ ਅੰਦਰ ਵਿਚਰਦੇ ਹੋਣ, ਉਹਨਾਂ ਦੋਵਾਂ ਦਾ ਧਿਆਨ ਦੋਵੇਂ ਮੁਲਕਾਂ ਦੀਆਂ ਸਰਕਾਰਾਂ ਰੱਖਣ, ਜਿਸ ਵਾਸਤੇ ਹੁਣ ਰਾਜਾ ਵੜਿੰਗ ਵੀ ਅਪੀਲ ਕਰਦੇ ਨਜ਼ਰ ਆਏ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਇਹ ਅਪੀਲ ਔਰ ਦੋਵੇਂ ਮੁਲਕਾਂ ਦੀਆਂ ਸਰਕਾਰਾਂ ਨੂੰ ਜਸਟਿਨ ਟਰੂਡੋ ਦੇ ਉੱਤੇ ਵੀ ਨਿਸ਼ਾਨੇ ਸਾਧਦੇ ਨੇ, ਕਿਉਂਕਿ ਜਸਟਿਨ ਟਰੂਡੋ ਨੇ ਹਾਲ ਹੀ ਦੇ ਵਿੱਚ UN ਉੱਤੇ ਸਪੀਕਰ ਦੇ ਉੱਤੇ ਕਿਹਾ ਸੀ, ਮਾਈਕ ਉੱਤੇ ਕਿਹਾ ਸੀ ਕਿ ਭਾਰਤ ਦਾ ਸਹਿਯੋਗ ਚਾਹੁੰਦੇ ਹਾਂ, ਅਤੇ ਉਸ ਉੱਤੇ ਸਾਫ਼ ਤੌਰ 'ਤੇ ਟਿੱਪਣੀ ਕਰਦੇ ਨਜ਼ਰ ਆ ਰਹੇ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ। ਉਹਨਾਂ ਨੇ ਜੋ ਕੁਝ ਆਖਿਆ ਇਸ ਸਾਰੇ ਬਿਆਨ ਨੂੰ ਲੈ ਕੇ, ਆਓ ਤੁਹਾਨੂੰ ਉਹਨਾਂ ਦਾ ਬਿਆਨ ਸੁਣਾ ਦਿੰਦੇ ਹਾਂ। ਦੇਖੋ, ਜਿੱਥੋਂ ਤੱਕ ਤਾਂ ਜਸਟਿਨ ਟਰੂਡੋ ਦੇ ਬਿਆਨ ਦੀ ਗੱਲ ਹੈ, ਮੈਂ ਇਹ ਸਮਝਦਾ ਕਿ ਬਿਨਾਂ ਕੋਈ ਖੋਜ ਕੀਤਿਆਂ, ਬਿਨਾਂ ਪ੍ਰੋਬ ਕੀਤਿਆਂ, ਬਿਨਾਂ ਕਿਸੇ ਗੱਲ ਦੀ ਇਨਕੁਆਇਰੀ ਕੀਤਿਆਂ ਜਿਸ ਪ੍ਰਕਾਰ ਦਾ ਜਸਟਿਨ ਟਰੂਡੋ ਨੇ ਬਿਆਨ ਦਿੱਤਾ ਉਹ ਬੜਾ ਮਦਭਾਗਾ ਸੀਗਾ। ਦੋਵਾਂ ਦੇਸ਼ਾਂ ਦੇ ਵਿਚਕਾਰ ਮੈਂ ਸਮਝਦਾ ਕਿ ਰਿਸ਼ਤਿਆਂ ਦੇ ਵਿੱਚ ਇਸ ਗੱਲ ਨਾਲ ਦਰਾੜ ਆਈ ਹੈ। ਪੂਰੀ ਦੁਨੀਆ ਸਾਨੂੰ ਇਸ ਗੱਲ ਲਈ ਵੇਖ ਰਹੀ ਹੈ ਦੋਨਾਂ ਨੂੰ, ਔਰ ਜਸਟਿਨ ਟਰੂਡੋ ਨੂੰ ਮੇਰਾ ਖਿਆਲ ਇਸ ਗੱਲ 'ਤੇ ਹਰੇਕ ਵਿਅਕਤੀ ਨੇ ਉਹਨਾਂ ਦੀ ਨਿੰਦਾ ਕੀਤੀ ਹੈ। ਇਹ ਸਾਰਾ ਦਾ ਸਾਰਾ ਕੰਮ ਹੈ ਜਸਟ ਟੂ ਪੋਲਰਾਈਜ਼ ਦਾ, ਜਿਹੜੀਆਂ ਵੋਟ ਨੀਤੀ ਹੈ ਉਹ ਹਿੰਦੁਸਤਾਨ ਨੇ ਐਸੀ ਸਿਖਾਤੀ ਹਰ ਵਿਅਕਤੀ ਨੂੰ। ਜੇ ਅਮਰੀਕਾ ਦੀ ਵੀ ਗੱਲ ਕਰ ਲਓ, ਉੱਥੇ ਵੀ ਉਹ ਜਿਹੜੇ ਰੈਡਨੈਕ ਜਿਹੜੇ ਅਮੈਰੀਕਨਸ ਨੇ ਉਹਨਾਂ 'ਚ ਵੀ ਇੱਕ ਪੋਲਰਾਈਜੇਸ਼ਨ ਹੈਗੀ ਹੈ, ਜਿਹੜੇ ਉਹ ਦਿਹਾਤ 'ਚ ਰਹਿੰਦੇ ਆ, ਵੀ ਜਿਹੜੇ ਸਿਟੀ ਸਾਈਡ ਰਹਿੰਦੇ ਨੇ। ਸੋ ਉਹ ਵੀ ਲੱਗਦਾ, ਉਹਨਾਂ ਨੂੰ ਵੀ ਲੱਗਦਾ ਕਿ ਇਹ ਬਾਹਰਲੇ ਲੋਕ ਅਤੇ ਇਹ ਪੋਲਰਾਈਜੇਸ਼ਨ ਦੀ ਕੋਸ਼ਿਸ਼ ਕੀਤੀ ਗਈ। ਇੱਥੇ ਵੀ ਮੈਨੂੰ ਲੱਗਦਾ ਕਿ ਇਹ ਵੋਟਾਂ ਲੈਣ ਦੇ ਵਾਸਤੇ ਇਹ ਸਾਰਾ ਪ੍ਰੋਪੋਗੰਡਾ ਚੱਲ ਰਿਹਾ ਹੈ। ਦੂਸਰੀ ਗੱਲ, ਜਿੱਥੇ ਤੱਕ ਇੰਡੀਆ ਦੀ ਗੱਲ ਹੈ, ਅਸੀਂ ਬਿਲਕੁਲ ਹਿੰਦੁਸਤਾਨੀ ਹਾਂ ਔਰ ਹਿੰਦੁਸਤਾਨ ਨੂੰ ਪਿਆਰ ਕਰਦੇ ਹਾਂ, ਔਰ ਵੀ ਸਟੈਂਡ ਬਾਏ ਇੰਡੀਆ। ਪਰ ਜਿਹੜਾ ਇੰਡੀਅਨ ਗੌਰਮੈਂਟ ਨੇ ਕੀਤਾ ਕਿ ਅਸੀਂ ਵੀਜ਼ਾਜ਼ ਬੰਦ ਕਰਤੇ, ਅਸੀਂ ਜਿਹੜੇ ਸਿਟੀਜ਼ਨਸ ਆਉਣਗੇ ਇੱਥੇ ਉਹਨਾਂ ਨੂੰ ਅਸੀਂ ਵੀਜ਼ਾਜ਼ ਨਹੀਂ ਦੇਵਾਂਗੇ, ਕਿਉਂਕਿ ਬਹੁਤ ਸਾਰੇ ਖਾਸ ਕਰਕੇ ਹਿੰਦੁਸਤਾਨੀ ਔਰ ਖਾਸ ਕਰਕੇ ਪੰਜਾਬੀ ਜਿਹੜੇ ਆ ਉਹ ਕੈਨੇਡਾ ਦੇ ਵਿੱਚ ਰਹਿੰਦੇ, ਜਿਨ੍ਹਾਂ ਨੇ PR ਲੈ ਕੇ ਸਿਟੀਜ਼ਨਸ਼ਿਪ ਲੈ ਲਈ ਹੈ। ਸੋ ਕੱਲ੍ਹ ਨੂੰ ਉਹਨਾਂ ਨੇ ਆਉਣਾ ਹੈ। ਬਥੇਰੇ ਐਸੇ ਲੋਕ ਹੈ ਜਿਨ੍ਹਾਂ ਦੇ ਮੈਨੂੰ ਟੈਲੀਫੋਨ ਆਏ ਹੈ ਕੈਨੇਡਾ 'ਚੋਂ ਕਿ ਹੁਣ ਸਾਡਾ ਕੀ ਹੋਏਗਾ, ਬਿਕੋਜ਼ ਭੰਬਲ ਭੂਸਾ ਪਿਆ ਹੋਇਆ, ਉਹਨਾਂ ਨੂੰ ਸਮਝ ਨਹੀਂ ਆ ਰਹੀ ਕੀ ਹੋਣ ਵਾਲਾ ਹੈ। ਸਾਡਾ ਜਿਹੜਾ ਪੁਰਾਣਾ ਵੀਜ਼ਾ ਲੱਗਿਆ ਉਹ ਵੀ ਕੈਂਸਲ ਕਰ ਦੇਣਗੇ, ਕੀ ਸਾਨੂੰ ਨਵਾਂ ਵੀਜ਼ਾ ਨਹੀਂ ਦੇਣਗੇ, ਕੀ ਸਾਡੇ ਕੋਲ ਜਿਹੜਾ OCI ਕਾਰਡ ਹੈ ਉਹਦਾ ਕੀ ਉਹ ਕਿੱਦਾਂ ਹੋਏਗਾ। ਸੋ ਲੋਕ ਦੁਬਦਾ 'ਚ ਪਏ ਹੋਏ ਨੇ, ਲੋਕਾਂ ਨੇ ਵਿਆਹ ਕਰਨੇ ਨੇ, ਤਿਉਹਾਰ ਨੇ, ਔਰ ਇਸ ਦੁੱਖ ਦੇ ਸੁੱਖ ਦੇ ਉਹਨਾਂ ਲੋਕਾਂ ਨੇ ਪਹੁੰਚਣਾ। ਕਿਵੇਂ ਤੁਸੀਂ ਵੀਜ਼ਾਜ਼ ਬੰਦ ਕਰ ਸਕਦੇ ਹੋ? ਇਹ ਤੁਸੀਂ ਗੱਲ ਕਰੋ, ਬਿਲਕੁਲ ਤੁਹਾਨੂੰ ਕੰਟਰੀ ਟੂ ਕੰਟਰੀ ਇੱਕ ਦੂਜੇ ਨਾਲ ਗੱਲ ਕਰਨੀ ਚਾਹੀਦੀ ਹੈ, ਬਟ ਹਿੰਦੁਸਤਾਨ ਇਸ ਤਰ੍ਹਾਂ ਵੀਜ਼ਾਜ਼ ਬੰਦ ਨਹੀਂ ਕਰ ਸਕਦਾ। ਬਹੁਤ ਸਾਰੇ ਸਟੂਡੈਂਟਸ ਨੇ ਸਾਡੇ ਉੱਥੇ ਗਏ ਵੇ, ਸੋ ਇੱਦਾਂ ਤੁਸੀਂ ਵੀਜ਼ਾਜ਼ ਬੰਦ ਕਰ ਦਿਓਗੇ? ਸਿਟੀਜ਼ਨਸ਼ਿਪ ਜਿਨ੍ਹਾਂ ਨੇ ਲਈ ਵੀ ਹੈ ਤਾਂ ਕਿੱਦਾਂ ਕੰਮ ਚੱਲੇਗਾ? ਅਸੀਂ ਰਿਕੁਐਸਟ ਵੀ ਕੀਤੀ ਹੈ ਔਰ ਇਸ ਗੱਲ ਦੀ ਮੈਂ ਨਿਖੇਧੀ ਵੀ ਕਰਦਾ ਕਿ ਹਿੰਦੁਸਤਾਨ ਸਰਕਾਰ ਇਹ ਧੱਕਾ ਕਰ ਰਹੀ ਹੈ, ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। ਔਰ ਮੈਂ ਇਸ ਗੱਲ ਦਾ ਉਹਨਾਂ ਨੂੰ ਬੇਨਤੀ ਕੀਤੀ ਹੈ, ਕਰਦਾ ਹੈ ਕਿ ਕਿਰਪਾ ਕਰਕੇ ਇਹ ਕੰਮ ਨਾ ਕੀਤਾ ਜਾਵੇ। देखो, इंडिया ने तो कभी साथ देने की बात ना देने की बात ही नहीं कही है। हमने कब किया? हम साथ नहीं देंगे। लेकिन जस्टिन ट्रूडो ने बिना किसी प्रूफ्स के, बिना किसी बात से, बिना किसी इंक्वायरी के, बिना वो तथ्य पेश किए हुए आपने ये इल्ज़ाम लगा दिया, ये बहुत बड़ी बात है। ये आई थिंक ये हिंदुस्तानी टॉलरेट नहीं करते हैं। लेकिन हाँ, हमने कब कहा हम साथ नहीं देंगे? आप भी तो साथ दें। जो वाकई खालिस्तानी है, जो हमारे देश को नुकसान पहुंचाते हैं, जो हमारे पंजाब को नुकसान पहुंचाते हैं, उनके ऊपर आप भी क्या कार्रवाई कर रहे हैं?
ऐसी बात कहे तो ये भी बात साथ में आती है। सब्सक्राइब टू वन इंडिया चैनल एंड नेवर मिस एन अपडेट।